ਹੁਣ ਮਲਾਈ ਤੋਂ ਜਿਹੜਾ ਮੱਖਣ ਬਣ ਚੁੱਕਿਆ ਤੇ ਇਹਨੂੰ ਦਵਾ ਦਾਂਗੇ ਸੀਟੀ। ਹੁਣ ਜਿਹੜੇ ਇੱਕ ਸੀਟੀ ਆਂਦਾ ਹੋਣਗੇ ਮੀਡੀਅਮ ਫਲੇਮ ਤੇ ਜਿਹੜੀ ਇਹਨੂੰ ਉੱਤੇ ਚੜਾ ਦਾਂਗੇ। ਇਹਦੇ ਵਿੱਚ ਕੁਛ ਨਹੀਂ ਪਾਣਾ, ਕੋਈ ਵਿਨੀਗਰ ਨਹੀਂ ਪਾਣਾ, ਕੋਈ ਨਿੰਬੂ ਨਹੀਂ ਪਾਣਾ, ਕੋਈ ਸਿਟਰਿਕ ਐਸਿਡ ਨਹੀਂ ਪਾਣਾ, ਬਸ ਇਹਦੇ ਵਿੱਚ ਐਵੇਂ ਪਨੀਰ ਟਿੱਕਾ ਲਾਣਾ। ਅੱਛਾ, ਡਾਇਰੈਕਟ ਪਨੀਰ ਨਿਕਲ ਕੇ ਆਏਗਾ। ਹੁਣ ਜਿਵੇਂ ਕਈ ਵਾਰੀ ਦਹੀਂ ਜਾਗ ਲਾ ਕੇ ਬਣਾਇਆ ਜਾਂਦਾ ਨਾ ਮਲਾਈ, ਤੇ ਬਹੁਤ ਸਾਰੇ ਲੋਕ ਉਹ ਸੁੱਟ ਦਿੰਦੇ ਨੇ ਇਹਨੂੰ, ਜਿਹੜੀ ਲੱਸੀ ਨੂੰ, ਜਾਂ ਕਈ ਵਾਰ ਲੱਸੀ ਦੇ ਤੌਰ ਤੇ ਯੂਜ਼ ਕਰ ਲੈਂਦੇ, ਪਰ ਇਹਦੇ ਵਿੱਚ ਪਨੀਰ ਵੀ ਨਿਕਲ ਸਕਦਾ, ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਹੋਏਗਾ। ਤੇ ਇਹ ਲੱਸੀ ਚੋਂ ਪਨੀਰ ਇਹ 'ਚ ਨਾ ਹਲਕਾ ਹਲਕਾ ਜਿਵੇਂ ਸਾਈਡ ਤੇ ਮਲਾਈ ਲੱਗੀ ਰਹਿ ਜਾਂਦੀ ਹੈ ਨਾ, ਜਾਂ ਮੱਖਣ ਲੱਗਾ ਰਹਿ ਜਾਂਦਾ, ਉਹ ਤੋਂ ਜਿਹੜਾ ਪਨੀਰ ਬਣ ਜਾਂਦਾ ਵਧੀਆ ਤਰੀਕੇ। ਅੱਛਾ, ਹਾਂਜੀ। ਹੁਣ ਅੱਜ ਦੇਖੋ ਇਹ ਜਿਹੜਾ ਪਨੀਰ ਨਾ, ਪਨੀਰ ਲੱਗ ਹੋਣ ਲੱਗ ਗਿਆ, ਪਾਣੀ ਲੱਗ ਹੋਣ ਲੱਗ ਗਿਆ, ਦੇਖ ਸਕਦੇ ਹੋ। ਦੇਖੋ ਹਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੋਣ ਦੇਵਾਂਗੇ। ਸੱਚੀ ਕੁਝ ਵੀ ਨਹੀਂ ਮਿਲਾਇਆ ਇਹਦੇ 'ਚ, ਹੈ ਨਾ? ਹਾਂ, ਕੁਝ ਨਹੀਂ ਮਿਲਾਇਆ ਹੈਗਾ, ਕੁਝ ਵੀ ਮਿਲਾਉਣ ਦੀ ਜ਼ਰੂਰਤ ਨਹੀਂ ਹੈਗੀ, ਬਸ ਸਿੱਧਾ ਪਨੀਰ ਨਿਕਲ ਆਏਗਾ। ਇਹਨੂੰ ਗਰਮ ਕਰ ਲਓ। ਹੁਣ ਇਹਦੇ 'ਚ ਇੱਕ ਸੀਟੀ ਆਉਣ ਦੇਵਾਂਗੇ ਬਸ। ਹੁਣ ਇੱਧਰ ਇਹ ਪਨੀਰ ਬਣਦਾ ਪਿਆ, ਤੇ ਪਨੀਰ ਵਿੱਚ ਨਾ ਇੱਕ ਵਾਰੀ ਮੈਂ ਚਮਚ ਹਿਲਾਤਾ ਜੀ, ਦੇਖ ਸਕਦੇ ਹੋ ਪਹਿਲਾਂ ਨਾਲ ਜਿਹੜੇ ਫੁੱਟੀਆਂ ਜ਼ਿਆਦੀਆਂ ਆ ਗਈਆਂ ਨੇ ਇਹਦੇ 'ਚ। ਇਹ ਬਿਲਕੁਲ ਸੌਫਟ ਪਨੀਰ ਬਣੇਗਾ, ਬਿਲਕੁਲ ਸੌਫਟ। ਹੁਣ ਜਿਹੜਾ ਇਹਦੇ 'ਚ ਬੋਇਲ ਅੱਜ ਚੱਲਾ, ਹੁਣ ਬਸ ਇਹ ਬੋਇਲ ਆ ਗਿਆ, ਇਹ ਬੋਇਲ ਆਉਣ ਦੀ ਲੋੜ ਸੀ। ਤੇ ਹੁਣ ਜਿਹੜਾ ਪਨੀਰ ਜਿਹੜਾ ਬਣ ਗਿਆ ਆ ਜੀ, ਹੁਣ ਮੈਨੂੰ ਛਾਨਣੀ ਛਾਣ ਲਾਂਗੀ ਬਸ ਪਾਣੀ 'ਚ। ਇੱਕ ਸੀਟੀ ਆ ਚੁੱਕੀ ਹੈ, ਤੇ ਹੁਣ ਜਿਹੜਾ ਮੈਨੂੰ ਕੁੱਕਰ ਨੂੰ ਬੰਦ ਕਰ ਰਹੀ ਹਾਂ। ਹੁਣ ਇੱਕ ਸੀਟੀ ਆ ਚੁੱਕੀ ਹੈ, ਤੇ ਮੈਂ ਪਾਣੀ ਦੇ ਨੀਚੇ ਰੱਖ ਕੇ ਇਹਦੀ ਸਟੀਮ ਕੱਢ ਲਈ ਸੀ। ਠੀਕ ਹੈ, ਤੁਸੀਂ ਵੀ ਡਾਇਰੈਕਟ ਕੱਢਣ ਦੀ ਕੋਸ਼ਿਸ਼ ਨਾ ਕਰਨਾ, ਇਹਨੂੰ ਪਾਣੀ ਦੇ ਨੀਚੇ ਰੱਖ ਲੈਣਾ। ਠੀਕ ਹੈ, ਹਜੇ ਅੱਧ ਕੁ ਹੋ ਗਿਆ ਹੈ, ਹੁਣ ਮੁਸ਼ਕਿਲ ਨਾਲ 10 ਮਿੰਟ ਲੱਗਣਗੇ ਹੋਰ। ਹੁਣ ਨੂੰ ਕਹਿਣ ਨੂੰ ਤਾਂ ਮੈਂ ਝੂਠ ਵੀ ਵਿਖਾ ਸਕਦੀ ਹਾਂ ਕਿ ਮੈਂ ਘਿਓ ਬਣਾ ਦਿੰਦੀ ਤੇ ਡਾਇਰੈਕਟ ਵੀਡੀਓ ਸ਼ੋ ਕਰਦੇ ਕਿ ਹਾਂ ਸੀਟੀ ਆਈ ਤੇ ਘਿਓ ਬਣ ਗਿਆ, ਲੇਕਿਨ ਨਹੀਂ। ਐਕਚੁਅਲੀ ਜੋ ਹੈਗਾ ਨਾ, ਹੁਣ ਇਹਨੂੰ 10 ਮਿੰਟ ਲੱਗਣਗੇ, ਲੇਕਿਨ ਇਹਦੇ ਵਿੱਚ ਨਾ ਛਿੱਟੀ ਘੱਟ ਨਿਕਲੇਗੀ ਤੇ ਨਾ ਇਹ ਬਰਤਨ ਜਲੇਗਾ, ਬਸ ਥੋੜੀ ਦੇਰ ਉਬਲੇਗਾ ਤੇ ਪੱਕ ਕੇ ਜਿਹੜਾ ਘਿਓ ਤਿਆਰ ਹੋ ਜਾਏਗਾ। ਜਿਹੜਾ ਇਹਨੂੰ ਇਹਦੇ ਵਿੱਚ ਪਾ ਦਾਂਗੇ ਲੱਸੀ ਚੋਂ ਪਨੀਰ। ਹੁਣ ਥੋੜਾ ਜਿਹਾ ਤੇ ਨੀਚੇ ਦੇਖ ਸਕਦੇ ਹੋ ਕਿ ਥੋੜਾ ਜਿਹਾ ਉਹ ਜਾ ਰਹੀ ਹੈ, ਕਿਉਂਕਿ ਬਰੀਕ ਪਨੀਰ ਹੈ ਨਾ, ਤੇ ਇਹਨੂੰ ਛੇੜਨਾ ਨਹੀਂ ਹੈਗਾ, ਇਹਨੂੰ ਐਵੇਂ ਨਿਕਲ ਦੇਣਾ। ਇਹਨੂੰ ਐਵੇਂ ਭਾਂਡੇ ਵਿੱਚ ਰੱਖ ਦੇਣਾ, ਆਪਣੇ ਆਪ ਪਾਣੀ ਰਿਸਦਾ ਰਹੇਗਾ ਤੇ ਪਨੀਰ ਅਲੱਗ ਹੋ ਜਾਏਗਾ, ਤੇ ਜਿਹੜਾ ਪਾਣੀ ਉਹ ਅਲੱਗ ਹੋ ਜਾਏਗਾ। ਉਹ ਜਿਹੜੀ ਟੇਸਟੀ ਪੁਰਚੀ ਇਹਦੀ ਬਣਾ ਖਵਾਉਂਦੀ ਹੋਏ ਸਾਨੂੰ ਤਾਂ। ਕੀ ਬਾਤ ਹੈ, ਕੁਝ ਵੀ ਵੇਸਟ ਨਹੀਂ ਕਰਨਾ ਹੈਗਾ। ਹੁਣ ਜਿਹੜੇ ਘਿਓ ਜਿਹੜਾ ਰਿੱਝਣਾ ਸ਼ੁਰੂ ਹੋ ਗਿਆ, ਉਹਦੇ ਵਿੱਚ ਜਿਵੇਂ ਕੜਾਈ ਵਿੱਚ ਬਣਾਉਂਦੇ ਨੂੰ ਉਹਦੇ ਛਿੱਡੀ ਜ਼ਿਆਦਾ ਬਣਦੀ ਹੈ, ਘਿਓ ਘੱਟ ਬਣਦਾ, ਲੇਕਿਨ ਇਹਦੇ ਵਿੱਚ ਉਲਟਾ ਹੋਏਗਾ ਕਿ ਇਹਦੇ 'ਚ ਘਿਓ ਜ਼ਿਆਦਾ ਬਣੇਗਾ ਤੇ ਛਿੱਡੀ ਘੱਟ ਬਣੇਗੀ। ਹੁਣ ਜਿਹੜੇ ਘਿਓ ਬਣਾਉਂਦੇ ਨੇ ਘਰ, ਉਹਨਾਂ ਨੂੰ ਪਤਾ ਹੋਏਗਾ ਕਿ ਆ ਜਿਹੜੀ ਚੱਗ ਜੀ ਉਦੋਂ ਆਉਂਦੀ ਜਦੋਂ ਕਿ ਘਿਓ ਸਿਰਫ ਨਿਕਲਣ ਵਾਲਾ ਹੁੰਦਾ ਹੈ, ਤੇ ਹੁਣ ਜਿਹੜਾ ਘਿਓ ਬਣ ਕੇ ਤਿਆਰ ਹੋਣ ਵਾਲਾ ਹੈ। ਹੁਣ ਇਹ ਦੇਖੋ ਇੰਨਾ ਪਨੀਰ, ਯਾਨੀ ਕਿ ਅੱਧੀ ਕੋਲੀ ਤੇ ਹੋਣੀ ਹੈ ਨਾ, ਕੋਲੀ। ਇੱਕ ਕੋਲੀ ਪਨੀਰ ਵੀ ਨਿਕਲ ਆਇਆ, ਇਹਦੇ ਨਾਲ ਬਣ ਜਾਏਗੀ ਵਧੀਆ ਪਨੀਰ ਦੀ ਭੁਰਜੀ। ਠੀਕ ਹੈ, ਹੁਣ ਦੇਖ ਸਕਦੇ ਹੋ ਘਿਓ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ, ਤੇ ਛਿੱਡੀ ਮੈਂ ਤੁਹਾਨੂੰ ਦਿਖਾਣੀ ਆ। ਦੇਖੋ ਛਿੱਡੀ ਕਿੰਨੀ ਕੁ ਹੈ, ਛਿੱਡੀ ਦਾ ਨਾਮ ਮਾਤਰ ਦੀ ਹੈ, ਔਰ ਨਾਲੇ ਜਿਹੜੇ ਨੀਚੇ ਨੇ ਆ ਥੱਲਾ ਵੀ ਨਹੀਂ ਫੜਿਆ ਹੈਗਾ। ਬਾਅਦ ਵਿੱਚ ਨਾ ਘਿਓ ਬਣਾਉਣ ਤੋਂ ਬਾਅਦ ਬੜੀ ਦਿੱਕਤ ਹੁੰਦੀ ਹੈ। ਬਹੁਤ ਸਾਰੇ ਵਿਊਵਰਸ ਦੇ ਮੈਸੇਜ ਆਏ ਸੀ ਕਿ ਤੁਸੀਂ ਕਿ ਘਿਓ ਦੀ ਵੀਡੀਓ ਤੇ ਆਉਂਦੇ ਨੇ ਕਿ ਕੜਾਈ ਕਿਵੇਂ ਸਾਫ਼ ਹੋਏਗੀ, ਉਹ ਵੀ ਦੱਸੋ। ਘਿਓ ਬਣਾਉਣ ਤੋਂ ਬਾਅਦ ਕੜਾਈ ਸਾਫ਼ ਕਰਨ ਦੀ ਬੜੀ ਦਿੱਕਤ ਹੁੰਦੀ ਹੈ, ਉਹ ਸਾਫ਼ ਨਹੀਂ ਹੁੰਦੀ ਹੈ ਕਈ ਵਾਰੀ, ਬੜੀ ਮਤਲਬ ਕਿ ਬਹੁਤ ਮਿਹਨਤ ਕਰਨੀ ਪੈਂਦੀ ਹੈ, ਪਰ ਇਹਦੇ ਵਿੱਚ ਕੋਈ ਮਿਹਨਤ ਨਹੀਂ ਹੈਗੀ। ਇਹ ਜਿਹੜਾ ਘਿਓ ਹੈ ਨਾ, ਘਿਓ ਵੀ ਬਹੁਤ ਜਲਦੀ ਬਣ ਗਿਆ, ਤੇ ਨਾਲੇ ਸਾਡੀ ਛਿੱਡੀ ਵੀ ਘੱਟ ਨਿਕਲੀ, ਤੇ ਜਿਹੜੀ ਘਿਓ ਹੈ ਉਹ ਜ਼ਿਆਦਾ ਨਿਕਲਿਆ। ਹੁਣ ਦੇਖ ਸਕਦੇ ਹੋ ਉੱਥੇ ਜਿਹੜਾ ਵਾਈਟ ਜਿਹਾ ਥੋੜਾ ਜਿਹਾ ਪਾਣੀ ਹੈਗਾ ਸੀ, ਉਹ ਵੀ ਮੈਂ ਸਾੜ ਲਿਆ, ਤੇ ਹੁਣ ਜਿਹੜਾ ਮਤਲਬ ਕਿ ਬਿਲਕੁਲ ਕ੍ਰਿਸਟਲ ਕਲੀਅਰ ਜਿਹੜਾ ਘਿਓ ਬਣ ਕੇ ਤਿਆਰ ਹੈ। ਹੁਣ ਮੈਂ ਫਲੇਮ ਕਰਤੀ ਬੰਦ। ਹੁਣ ਇਹਨੂੰ ਥੋੜਾ ਜਿਹਾ ਮੈਂ ਠੰਡਾ ਕਰ ਲਾਂਗੀ, ਫਿਰ ਛਾਨਾਂਗੀ।
ਨਹੀਂ ਤੇ ਜਿਹੜੀ ਪਲਾਸਟਿਕ ਦੀ ਥੱਲੀ ਨਾ ਚੱਲ ਜਾਣੀ ਹੈ ਛਾਨਣੀ। ਗੁਰਜੀਤ ਵਾਓ, ਬਿਲਕੁਲ ਇੱਕ ਨੰਬਰ ਦਾ ਘਿਓ ਤਿਆਰ ਹੋਇਆ ਹੈ ਨਾ। ਹਨਾ ਸਿੱਧੀ ਨਹੀਂ ਨਾ ਹੈਗੀ। ਹੁਣ ਇਹ ਨੋਰਮਲ ਜਿਹਾ ਹੋ ਚੁੱਕਿਆ, ਇਹਨੂੰ ਹੱਥ ਨਾਲ ਹੀ ਕਰ ਲੈਂਦੇ ਹਾਂ। ਹੁਣ ਜਿਹੜਾ ਉਹਨੂੰ ਆਪਾਂ ਫੋਨ ਲਾਂਗੇ। ਸਰਜੀਤ ਤੂੰ ਘੱਟ ਤੋਂ ਘੱਟ ਨਾ 1000 ਰੁਪਏ ਦੀ ਬਚਤ ਕੀਤੀ ਆ ਅੱਜ, ਹੋਰ ਕੀ ਹੈ ਨਾ। ਇੰਨਾ ਕਿ ਘਿਓ ਨਾ ਹੁਣ ਇਹ ਜਿਹੜਾ ਇਹਦੇ ਵਿੱਚ ਘਿਓ ਲੱਗਾ ਨਾ, ਇਹਦੇ 'ਚ ਵੀ ਹਜੇ ਘਿਓ ਹੈਗਾ। ਇਹਦੇ ਨਾਲ ਆਪਾਂ ਹੁਣ ਰੋਟੀਆਂ ਚੋਪੜ ਲਾਂਗੇ। ਮੈਂ ਤਾਂ ਥੋੜਾ ਸਹੀ ਤਰੀਕੇ ਨਾਲ ਛਾਣ ਲਿਆ। ਇਹ ਤੇ ਆਪ ਹੁਣ ਜਿਹੜਾ ਆ ਵਿੱਚ ਲੱਗਦਾ ਪਿਆ ਸੀ ਐਕਸਟਰਾ ਘਿਓ, ਹੁਣ ਇਹਦੇ ਨਾਲ ਬਾਕੀ ਦੇ ਨਾਲ ਮੈਂ ਰੋਟੀਆਂ ਚੋਪੜ ਲਾਂਗੀ। ਚਲੋ ਜੀ, ਜੇ ਤੁਹਾਨੂੰ ਵੀਡੀਓ ਪਸੰਦ ਆਈ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਵੀਡੀਓ ਨੂੰ ਜਿਹੜਾ ਫੇਸਬੁੱਕ ਤੇ WhatsApp ਤੇ ਸਟੇਟਸ ਤੇ ਜ਼ਰੂਰ ਲਗਾ ਦੇਣਾ। ਥੈਂਕ ਯੂ।